हेलो एवरीवन, वेलकम यू ऑल इन योर ओन चैनल लर्न एवरीथिंग। सो आप कर रहे हैं सॉलिड स्टेट पे काफी सारा मटेरियल जो अपलोड हो चुका है, ठीक है। सो नाउ द टॉपिक इज इलेक्ट्रिकल कंडक्टिविटी ऑफ सॉलिड, इट इज स्पेशली मेंशन्ड इन द सिलेबस ऑल्सो, ठीक है। बहुत इंपॉर्टेंट थे, बहुत इजी टॉपिक है, ठीक है। सो इलेक्ट्रिकल कंडक्टिविटी की गल करते, ये भी एक प्रॉपर्टी है लाइक सॉलिड्स की, उन्होंने जो कंडक्टिविटी जी है वो किदा मतलब फ्लो कर दिया, किदा पास इस दा वे की उन्हों का। सो असी सॉलिड्स नू इस दे अकॉर्डिंग तीन तरीके मतलब तीन कैटागरीज दे विच रखिया, कंडक्टर, सैमी कंडक्टर ते इंसुलेटर। तुसी ये वर्ड पहला भी सुनिया होना, ठीक है, कि कंडक्टर की हुंदे आ, सैमी कंडक्टर की हुंदे, इंसुलेटर की हुंदे आ। सिंपली कंडक्टर वह हुंदे जिन्हां चो करंट पास कर जांदा, इंसुलेटर की हुंदे आ जिन्हां चो अलो पैसेज ऑफ करंट, जिन्हां चो अलो हुंदा कि करंट पास कर सकदा, जिन्हां चो नहीं पास कर सकता, दैट इज इंसुलेटर। जिन्हां दी कंडक्टिविटी द इंपॉर्टेंट इज सैमी कंडक्टर, जिन्हां दी कंडक्टिविटी कंडक्टर ते इंसुलेटर दे विच लाई करदी है, मतलब ना तो फुली पास करदा करंट ते ना एदा या कि रोक लगदी है, वो हैगे सैमी कंडक्टर। सैमी मैंने विच जे, ठीक है, सैमी कंडक्टर मतलब अद्धे कंडक्टर कह सकदे, कि जेडे एह आ इन्हां दी कंडक्टिविटी लाई करदी है इन बिटवीन कंडक्टर एंड सैमी कंडक्टर। द इंपॉर्टेंट पॉइंट इज इन्हां दी कंडक्टिविटी दा ऑर्डर आ सकदा पेपर च, कि कंडक्टिविटी कितों कितने वेरी कर सकती है। 10^4 तो 10^7, ए -6 तो 4, -20 तो -10, नाल जिहड़े यूनिट लिखे बार ओम पर मीटर, दैट इज यूनिट ऑफ कंडक्टिविटी। दिस इज वेरी इंपॉर्टेंट कि 4 तो कितने है ये 7, तो यह हैगा 4 तो -6। देखो 4 तो तुसी जाना 7, पहला इधरों जाओगे राइट हैंड साइड, आप राइट हैंड साइड नूं जांदे आ, 4 तो 7 जाना। हुण तुसी 4 तो एक घट जिदा 7 गए ना पहला, फिर हुण 7 तो पिछे की आंदा -6 आंदा, असीं उह माइनस लवांगे 4 तो -6। इधर प्लस लवांगे क्योंकि जिदा साडे को एक्सिस दे अकॉर्डिंग भी इधर पॉजिटिव हुंदा, 4 तो दिमाग च की रखांगे 7, फिर कितों जावांगे 4 तो इधर -6, एक घट जाना ही 7 तो, हुण की हो गया -6। इत्थे आपां सिंपली याद रखांगे जिदा असीं 4-6 दा करदे पए आ ना, 4-6 किन्ने हुंदे 10 हुंदे, आपां सिंपली -10 तो -20 जाना इधर। इहनूं इदां याद रख लियो हो जाएगा, उदां भी रख सकदे आ तुहाडी मर्जी, बट मैं इदां याद रख्या आ कि आपां 7 तो पहला 4 जावांगे, सॉरी 4 तो पहला राइट हैंड साइड 4 तो 7 जावांगे, फिर ठीक है इधरों 4 तो 7 दे घट 6 आ, बट इधर ही साइड है इसलिए माइनस, क्योंकि ग्राफ दे विच भी इधर माइनस हुंदा, ठीक है। -6 जावांगे, 4 ते 6 10 हो गया, असीं -10 तो उहदा डबल -20 जावांगे, इदां याद रख लियो, बाकी तुहाडी मर्जी है। नैक्सट इज इहदे विच जिहड़ी हैगी आ कि एनर्जी डायग्राम, उह बहुत इंपॉर्टेंट आ, उहनूं थोड़ा समझना। देखो साडे कोल ना दो तरह दे बैंड हुंदे, कंडक्शन बैंड ते बैलेंस बैंड। जिहड़ा तां हुंदा बैलेंस बैंड, इह हुंदा फील्ड, हर एक जिहड़ा एटम हुंदा ना उहदे बैलेंस इलैक्ट्रॉन हुंदे आ ना, उहदे एनर्जी बैंड जिहड़े हुंदे, जिन्ने बैलेंस इलैक्ट्रॉन उहते डिपेंड करदा उहदी कंडक्टिविटी किन्नी आ, ठीक है। सो बैलेंस बैंड जिहड़ा फील्ड हुंदा आ, इह वाला जिहड़ा तुहाडा फील्ड हुंदा आ, इह जिहड़ा एम्पटी हुंदा आ। हुण ध्यान नाल देखो, तुहानूं भी पता आ कि कंडक्टिविटी कदों हुंदी आ, जदों इलैक्ट्रॉन्स फ्लो करदे आ। जे इलैक्ट्रॉन जिहड़े जंप करके एक बैंड तों दूसरे बैंड चल जाण, उहनूं आपां बोलदे उत्थे कंडक्टिविटी आ गई। मतलब कि वट इज द इलैक्ट्रिसिटी, वट इज द करंट फ्लो ऑफ इलैक्ट्रॉन्स, जदों इलैक्ट्रॉन चलदे आ असीं उहनां नूं की कहिंदे आ, उत्थे कंडक्टिविटी आ गई। देखो बैलेंस कंडक्टर दे केस च बैलेंस बैंड ते कंडक्शन बैंड च कोई खास डिफरेंस तां नहीं हैगा, कोई गैप तां नहीं हैगा। सो इह च जिन्ने भी इलैक्ट्रॉन होंगे दे कैन ईजीली जंप टू द कंडक्शन बैंड। जे इलैक्ट्रॉन इत्थों तक जंप करके चल गए, उत्थे की आ गई कंडक्टिविटी। हुण तुसीं इंसुलेटर च देखो गैप बहुत ज्यादा हुंदा, इन्ना गैप कि इह बार जिहड़े इलैक्ट्रॉन्स हैगे आ उह जंप करके कंडक्शन बैंड च नहीं जा सकदे। जदों इलैक्ट्रॉन ही फ्लो करोगे एक बैंड तों दूसरे बैंड जाओगे नहीं, तां उत्थे फिर कंडक्टिविटी किदां आणी आ, क्लियर। हुण सैमी कंडक्टर आ गए तीसरे, इन्हां च गैप जिहड़ा घट आ, मतलब कि बैलेंस बैंड च जिहड़े इलैक्ट्रॉन्स होणगे अपने आप तां नहीं जाणगे, बट जे तुसीं उहनूं कुछ ना कुछ उच एक्सट्रा करोगे, लाइक उह मैं तुहानूं एक वीडियो दे विच स्पैशली सैमी कंडक्टर दी ही इलैक्ट्रिसिटी सारी करवाणी आ, ठीक है, कि किदां इहनां च कंडक्टिविटी आउंदी। कोई डोपिंग करती, कोई अंदर इम्परफेक्शन कर दिती, जिदां मैं पिछली वीडियो दस्सिया सी कि उह असीं इम्परफेक्शन करदे क्यों आ, कंडक्टिविटी जनरेट करन लई ना, इलैक्ट्रॉन्स इधरों इधर घूमन लग पैंदे आ, जां टैंपरेचर दे के किसी भी तरह, जिवें बैलेंस बैंड दे इलैक्ट्रॉन जंप करवा देवां इत्थे, तां इह की बन जाणगे सैमी कंडक्टर दे विच भी की हो जाएगी कंडक्टिविटी, इह भी कंडक्टर बन जाणगे। अजकल जिहड़ी चल रही टैक्नोलॉजी दैट इज सैमी कंडक्टर। सैमी कंडक्टर देखो
ਤੁਸੀਂ ਮੋਬਾਈਲ ਯੂਜ਼ ਕਰਦੇ ਆ, ਹੋਰ ਸਾਰੀਆਂ ਚੀਜ਼ਾਂ ਯੂਜ਼ ਕਰਦੇ ਆ, ਲਾਈਕ ਉਹਦੇ ਵਿੱਚ ਸੈਮੀ ਕੰਡਕਟਰ ਦੀ ਜੋ ਚਿਪ ਹੈ, ਸੈਮੀ ਕੰਡਕਟਰ, ਸਿਲੀਕੋਨ, ਜਰਮੇਨੀਅਮ, ਇਹਨਾਂ ਦਾ ਯੂਜ਼ ਕੀਤਾ ਜਾਂਦਾ। ਐਕਚੁਅਲੀ ਕਿਉਂ? ਦੇਖੋ ਕੰਡਕਟਰ ਚੋਂ ਵੀ ਇਲੈਕਟ੍ਰਿਸਿਟੀ ਪਾਸ ਕਰਦੀ ਆ, ਸੈਮੀ ਕੰਡਕਟਰ ਚੋਂ ਅਸੀਂ ਪਾਸ ਕਰਵਾਉਂਦੇ ਹਾਂ। ਐਕਚੁਅਲੀ ਇਹ ਥਰਮਲੀ ਲੈਸ ਸਟੇਬਲ ਹੁੰਦੇ, ਮਤਲਬ ਕੀ ਹੁੰਦਾ ਆ, ਇਹ ਜਲਦੀ ਗਰਮ ਹੋ ਜਾਂਦੇ ਆ, ਇਹ ਇੰਨੀ ਜਲਦੀ ਗਰਮ ਨਹੀਂ ਹੁੰਦੇ। ਇਸ ਕਰਕੇ ਅਸੀਂ ਕੀ ਕੀਤਾ, ਇਹਨਾਂ ਨੂੰ ਕੀ ਬਣਾਉਣ ਦੀ ਕੋਸ਼ਿਸ਼ ਕੀਤੀ, ਕੰਡਕਟਰ ਬਣਾਉਣ ਦੀ ਕੋਸ਼ਿਸ਼ ਕੀਤੀ, ਤਾਂ ਕਿ ਆਪਰੇਟਰ ਜਿਹੜਾ ਜਿਆਦਾ ਗਰਮ ਵੀ ਨਾ ਹੋਵੇ। ਜਿੱਦਾਂ ਗਾਂ ਗਾਂ ਟੈਕਨੋਲੋਜੀ ਹੋਰ ਐਡਵਾਂਸ ਆ ਰਹੀ ਆ, ਜਲਦੀ ਗਰਮ ਨਹੀਂ ਹੁੰਦੇ, ਪਹਿਲਾਂ ਫੋਨ ਬੜੀ ਜਲਦੀ ਗਰਮ ਹੋ ਜਾਂਦੇ ਸੀ, ਠੀਕ ਆ। ਸੋ ਦਿਸ ਇਜ਼ ਦ ਅਨਦਰ ਕਨਸੈਪਟ। ਬਟ ਇਹ ਦੇਖੋ ਕਿ ਜਿਹੜੇ ਸੈਮੀ ਕੰਡਕਟਰ, ਦੇ ਆਰ ਨਾਟ ਐਜ਼ ਅ ਕੰਡਕਟਰ ਬਟ ਵੀ ਮੇਡ ਦੈਮ ਕੰਡਕਟਰ, ਅਸੀਂ ਉਹਨਾਂ ਨੂੰ ਬਣਾਉਂਦੇ ਹਾਂ, ਅਸੀਂ ਕਿਸੇ ਨਾ ਕਿਸੇ ਪ੍ਰੋਸੈਸ ਨਾਲ। ਉਹ ਕਿੱਦਾਂ ਬਣਾਉਂਦੇ ਉਹ ਮੈਂ ਇੱਕ ਵੀਡੀਓ ਤੁਹਾਨੂੰ ਪੂਰਾ ਆਪਾਂ ਸਾਰਾ ਡਿਸਕਸ ਕਰਾਂਗੇ, ਕਿੱਦਾਂ ਪੀ ਟਾਈਪ ਹੁੰਦੇ, ਐਨ ਟਾਈਪ, ਠੀਕ ਹੈ। ਸੋ ਫਸਟ ਆਫ ਆਲ ਤੁਹਾਨੂੰ ਇਹ ਬੈਂਡ, ਜੋ ਐਨਰਜੀ ਬੈਂਡ ਡਾਇਗ੍ਰਾਮ, ਇਹ ਕਲੀਅਰ ਹੋ ਗਈ ਨਾ, ਇਹਦੇ ਵਿੱਚ ਗੈਪ ਹੀ ਹੈ ਨੀ, ਇਸ ਲਈ ਈਜ਼ੀਲੀ ਚਲ ਗਏ, ਜੰਪ ਕਰ ਗਏ, ਇਲੈਕਟ੍ਰਿਸਿਟੀ ਪਾਸ ਕਰ ਗਈ। ਬਹੁਤ ਜ਼ਿਆਦਾ ਗੈਪ ਆ ਕਰਵਾਉਣਾ ਔਖਾ, ਇਹਦੇ ਵਿੱਚ ਤੁਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਬੈਲੈਂਸ ਬੈਂਡ ਨੂੰ ਜੰਪ ਕਰਵਾ ਸਕਦੇ ਹੋ ਕੰਡਕਸ਼ਨ ਬੈਂਡ। ਜਦੋਂ ਉਹ ਜੰਪ ਕਰ ਗਏ ਫਿਰ ਕੀ ਹੋ ਗਈ, ਉੱਥੇ ਕੀ ਹੋ ਜਾਣੀ, ਕੰਡਕਟੀਵਿਟੀ। ਸੋ ਇਹੀ ਕਿਹਾ, ਇਹਨਾਂ ਦੀ ਕੰਡਕਟੀਵਿਟੀ ਲਾਈਜ਼ ਕਰਦੀ ਆ ਬਿਟਵੀਨ ਕੰਡਕਟਰ ਐਂਡ ਇੰਸੂਲੇਟਰ, ਠੀਕ ਹੈ। ਨਾਓ ਦ ਇੰਪੋਰਟੈਂਟ ਪੁਆਇੰਟ, ਵੈਰੀ ਇੰਪੋਰਟੈਂਟ ਪੁਆਇੰਟ, ਵਿਦ ਇਨਕਰੀਜ਼ ਇਨ ਟੈਂਪਰੇਚਰ ਕੰਡਕਟੀਵਿਟੀ ਡਿਕਰੀਜ਼ਿਸ। ਇਹਦੇ ਕੇਸ ਕੀ ਆ, ਮੈਂ ਕੌਮਾ ਲਗਾਇਆ ਹੋਇਆ ਕਿ ਸੇਮ ਲਾਈਨ, ਵਿਦ ਇਨਕਰੀਜ਼ ਇਨ ਟੈਂਪਰੇਚਰ ਦਾ ਕੰਡਕਟੀਵਿਟੀ ਇਹਦੇ ਵਿੱਚ ਇਨਕਰੀਜ਼ਿਸ। ਬਹੁਤ ਇੰਪੋਰਟੈਂਟ ਪੁਆਇੰਟ, ਬਹੁਤ ਜ਼ਿਆਦਾ। ਜਦੋਂ ਤਾਂ ਗੱਲ ਆਉਂਦੀ ਕੰਡਕਟਰ, ਮੈਟਲਸ ਨੂੰ ਆਪਾਂ ਕੰਡਕਟਰ ਚ ਲੈ ਲੈਂਦੇ ਹਾਂ, ਠੀਕ ਆ। ਸਪੈਸ਼ਲੀ ਗੱਲ ਪੇਪਰ ਚ ਕੁਸ਼ਚਨ ਆ ਜਾਏਗਾ ਮੈਟਲ ਦਾ, ਕਿ ਮੈਟਲ ਦੀ ਕੰਡਕਟੀਵਿਟੀ, ਹੋ ਸਕਦਾ ਕੁਸ਼ਚਨ ਉਹ ਪੇਪਰ ਚ ਇੱਦਾਂ ਪੁੱਛੇ ਕਿ ਮੈਟਲ ਦੀ ਕੰਡਕਟੀਵਿਟੀ ਟੈਂਪਰੇਚਰ ਦੇ ਨਾਲ ਤੇ ਸੈਮੀ ਕੰਡਕਟਰ ਦੀ, ਦੋ ਆਪਸ਼ਨ ਦੇਗਾ, ਇਨਕਰੀਜ਼ ਡਿਕਰੀਜ਼, ਇਨਕਰੀਜ਼ ਇਨਕਰੀਜ਼ ਡਿਕਰੀਜ਼ ਡਿਕਰੀਜ਼ ਆ ਸਕਦਾ, ਕਿਉਂਕਿ ਪਲੱਸ ਟੂ ਦੇ ਵਿੱਚ ਬਹੁਤ ਇੰਪੋਰਟੈਂਟ ਕੁਸ਼ਚਨ ਬਣਦਾ ਪੇਪਰ ਦੇ ਲਈ। ਤਾਂ ਉੱਥੋਂ ਆਈਡੀਆ ਲਗਾਇਆ ਕਰੋ, ਉਹੀ ਕੁਸ਼ਚਨ ਉਦਾਂ ਦੇ ਓਬਜੈਕਟਿਵ ਟਾਈਪ ਚ ਇੰਪੋਰਟੈਂਟ ਬਣ ਜਾਂਦੇ ਆ। ਵਿਦ ਇਨਕਰੀਜ਼ ਇਨ ਟੈਂਪਰੇਚਰ ਕੰਡਕਟੀਵਿਟੀ ਡਿਕਰੀਜ਼ਿਸ। ਦੇਖੋ ਮੈਟਲ ਦੇ ਵਿੱਚੋਂ ਤਾਂ ਆਲਰੇਡੀ ਕਰੰਟ ਦਾ ਫਲੋ ਹੋ ਰਿਹਾ ਨਾ, ਠੀਕ ਆ। ਹੁਣ ਜਦੋਂ ਤੁਸੀਂ ਉਹਨੂੰ ਟੈਂਪਰੇਚਰ ਦੇਤਾ, ਉਹ ਚ ਕਰਨਲਸ ਉਹ ਵਾਈਬ੍ਰੇਟ ਕਰਨ ਲੱਗ ਪੈਣੇ ਆ, ਜਦੋਂ ਉਹ ਵਾਈਬ੍ਰੇਸ਼ਨ ਹੋ ਗਈ ਤੇ ਉਹ ਜਿਹੜੇ ਇਲੈਕਟ੍ਰੋਨਸ ਵਿਚਾਰੇ ਚੱਲ ਰਹੇ ਉਹਨਾਂ ਨੂੰ ਰੋਕ ਲੱਗ ਜਾਣੀ, ਜੇ ਇਲੈਕਟ੍ਰੋਨਸ ਨੂੰ ਰੋਕ ਲੱਗ ਗਈ ਤਾਂ ਕੰਡਕਟੀਵਿਟੀ ਕੀ ਹੋ ਗਈ, ਘੱਟ ਗਈ। ਕੰਡਕਟੀਵਿਟੀ ਕੀ ਆ, ਕਿੰਨੀ ਉਹ ਚ ਇਲੈਕਟ੍ਰਿਸਿਟੀ ਪਾਸ ਕਰਦੀ ਆ, ਉਹਦੀ ਨਾ ਸ਼ਮਤਾ ਕਿੰਨੀ ਆ, ਪੋਟੈਂਸ਼ੀਅਲ ਕਿੰਨੀ ਹੈਗੀ ਆ ਕਿ ਮੈਂ ਆਪਣੇ ਆਪ ਚ ਇਲੈਕਟ੍ਰਿਸਿਟੀ ਪਾਸ ਕਰਾਵਾਂ। ਤੁਸੀਂ ਟੈਂਪਰੇਚਰ ਦੇ ਦਿੱਤਾ, ਉਹਦੇ ਵਿੱਚ ਜਿਹੜੇ ਕਰਨਲ ਆ ਸਟਾਰਟ ਕਰਨ ਲੱਗ ਪੈਂਦੇ, ਵਾਈਬ੍ਰੇਟ ਕਰਨ ਲੱਗ ਪੈਂਦੇ, ਜਦੋਂ ਵਾਈਬ੍ਰੇਸ਼ਨ ਹੁੰਦੀ ਆ ਉਹਨਾਂ ਦੀਆਂ ਵੇਵਸ ਕਰਕੇ ਇਲੈਕਟ੍ਰੋਨਸ ਨੂੰ ਕੀ ਲੱਗਦੀ, ਰੋਕ ਲੱਗਦੀ ਆ। ਜਦੋਂ ਇਲੈਕਟ੍ਰੋਨ ਰੋਕ ਲੱਗ ਗਈ, ਉਹ ਪ੍ਰੋਪਰ ਫਲੋ ਨਹੀਂ ਕਰਨਗੇ ਤਾਂ ਕੰਡਕਟੀਵਿਟੀ ਕੀ ਹੋ ਜਾਏਗੀ, ਘੱਟ ਜਾਏਗੀ। ਸੋ ਕਲੀਅਰ, ਇਹਦੇ ਵਿੱਚ ਦੇਖੋ ਕਿਉਂ ਵਧੀ, ਕਿਉਂਕਿ ਵਿਚਾਰੇ ਇਹਨਾਂ ਪਹਿਲੇ ਇਲੈਕਟ੍ਰੋਨਸ ਨੂੰ ਕੋਈ ਬਾਹਰੋਂ ਪੁਸ਼ ਚਾਹੀਦਾ ਕਿ ਸਾਨੂੰ ਐਨਰਜੀ ਮਿਲੇ, ਅਸੀਂ ਜੰਪ ਕਰਕੇ ਇੱਥੇ ਚੱਲ ਜਾਈਏ, ਹਨਾ। ਸੋ ਤੁਸੀਂ ਜਦੋਂ ਉਹਨੂੰ ਟੈਂਪਰੇਚਰ ਦਿੱਤਾ, ਇਲੈਕਟ੍ਰੋਨਸ ਨੂੰ ਕੀ ਹੋਇਆ, ਕੋਈ ਬੌਂਡ ਬ੍ਰੇਕ ਕਰਨਗੇ, ਇਲੈਕਟ੍ਰੋਨਸ ਉੱਥੋਂ ਫਲੋ ਕਰਨਗੇ ਤੇ ਕੰਡਕਟੀਵਿਟੀ ਰਾਈਜ਼ ਹੋ ਜਾਏਗੀ। ਸੋ ਸਮਝ ਗਏ ਇਹਦੇ ਕੇਸ ਦੇ ਵਿੱਚ ਕਿਉਂ ਕੰਡਕਟੀਵਿਟੀ ਵਧੀ ਟੈਂਪਰੇਚਰ ਦੇ ਵਧਣ ਨਾਲ, ਤੇ ਉਹਦੇ ਕੇਸ ਚ ਕਿਉਂ ਘਟੀ। ਇਹਦੇ ਵਿੱਚ ਤਾਂ ਬਹੁਤ ਲਿਟਲ ਇਨਕਰੀਜ਼, ਨਾ ਮਾਤਰ ਹੀ ਸਮਝ ਲਓ, ਠੀਕ ਹੈ। ਐਕਚੁਅਲੀ ਇਹਨਾਂ ਚ ਤਾਂ ਪਾਸ ਹੀ ਨਹੀਂ ਕਰਦੀ, ਬਟ ਇਨ ਕੇਸ ਜੇ ਆਪਾਂ ਕੋਈ ਪ੍ਰੋਸੀਜਰ ਨਾਲ ਪਾਸ ਹੀ ਕਰੀਏ ਤਾਂ ਬਹੁਤ ਲਿਟਲ ਇਨਕਰੀਜ਼ ਆਏਗਾ, ਕੋਈ ਫਰਕ ਨਹੀਂ ਪਏਗਾ, ਠੀਕ ਹੈ। ਸੋ ਤੁਸੀਂ ਇਹਨੂੰ ਨੈਗਲੀਜੀਬਲ ਚ ਲੈ ਸਕਦੇ, ਨੈਗਲੀਜੀਬਲ, ਠੀਕ ਹੈ ਜੀ। ਸੋ ਇਹ ਬਹੁਤ ਇੰਪੋਰਟੈਂਟ ਪੁਆਇੰਟ ਸੀ, ਜਦੋਂ ਮੈਂ ਤਿੰਨਾਂ ਦਾ ਕੰਪੈਰੀਜ਼ਨ ਕਰਦੀ ਹਾਂ ਔਨ ਦਾ ਬੇਸਿਸ ਆਫ ਇਲੈਕਟ੍ਰੀਕਲ ਕੰਡਕਟੀਵਿਟੀ ਆਫ ਸੋਲਿਡ। ਬਟ ਜੇ ਚੋ ਅਸੀਂ ਹੋਰ ਇੰਪੋਰਟੈਂਟ ਗੱਲ ਕਰੀਏ, ਦੈਟ ਇਜ਼ ਦੀ ਇਲੈਕਟ੍ਰੀਕਲ ਕੰਡਕਟੀਵਿਟੀ ਆਫ ਸੈਮੀ ਕੰਡਕਟਰਸ, ਉਹ ਬਹੁਤ ਜ਼ਿਆਦਾ ਇੰਪੋਰਟੈਂਟ ਆ, ਉਹ ਵੀ ਆਪਾਂ ਕਰਨੀ। ਬਟ ਦੀਜ਼ ਆਰ ਦਾ 3 ਪੁਆਇੰਟਸ ਵਿਚ ਆਰ ਆਲਸੋ ਵੈਰੀ ਇੰਪੋਰਟੈਂਟ, ਤੁਸੀਂ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਕਰਨਾ ਆ, ਠੀਕ ਹੈ। ਇਹ ਵਾਲਾ ਕੰਸੈਪਟ ਵੀ ਪੱਲੇ ਪੈਣਾ ਚਾਹੀਦਾ, ਇਹ ਵਾਲੀਆਂ ਚੀਜ਼ਾਂ ਵੀ ਆਉਣੀਆਂ ਚਾਹੀਦੀਆਂ। ਬਾਕੀ ਜੋ ਆਪਾਂ ਇਹਦੀ ਅਲੱਗ ਤੋਂ ਹੈ ਨਾ, ਉਹ ਮੈਂ ਸਾਰੀ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ ਕਰਵਾ ਦੇਵਾਂਗੀ, ਠੀਕ ਹੈ। ਸੋ ਇਹਨੂੰ ਤੁਸੀਂ ਕਰ ਲੈਣਾ, ਇਹ ਆਰਡਰ ਜਿਹੜਾ ਆ, ਜਿੱਦਾਂ ਮੈਂ ਤੁਹਾਨੂੰ ਕਿਹਾ ਆਪਾਂ ਕੀਤਾ 4 ਤੋਂ 7, ਪਹਿਲਾਂ ਆਪਾਂ ਰਾਈਟ ਹੈਂਡ ਸਾਈਡ ਚੱਲਦੇ ਹਾਂ, ਫਿਰ ਲੈਫਟ ਹੈਂਡ ਸਾਈਡ ਗਏ, ਇੱਕ ਘੱਟ ਜਾਣਾ ਸੀਗਾ 4 ਤੋਂ 7, 4 ਤੋਂ 6 ਜਾਣਾ ਸੀ, ਬਟ ਲੈਫਟ ਹੈਂਡ ਸਾਈਡ ਨੈਗੇਟਿਵ ਹੁੰਦਾ ਆ, ਠੀਕ ਹੈ। ਤੇ 6 ਤੇ 4 ਦੀ 10 ਤੋਂ ਚੱਲਦੇ ਪਏ ਆਪਾਂ -10 ਤੋਂ -20 ਜਾਣਾ, ਏਦਾਂ ਦਿਮਾਗ ਚ ਰੱਖਣਾ, ਏਦਾਂ ਰੱਖ ਲਓ। ਤੁਸੀਂ ਕੋਈ ਟ੍ਰਿਕ ਬਣਾਉਣੀ ਆਪਣੇ ਤੋਂ ਬਣਾ ਲਓ, ਬਟ ਇਹਨੂੰ ਟ੍ਰਿਕ ਨਾ ਯਾਦ ਕਰ ਲਿਓ, ਕਿਉਂਕਿ ਆਰਡਰ ਇਜ਼ ਆਲਵੇਜ਼ ਇੰਪੋਰਟੈਂਟ। ਫਿਰ ਹੋਰ ਕੁਸ਼ਚਨ ਬਣ ਸਕਦਾ ਕਿ ਇੰਸੂਲੇਟਰ ਚ ਜਿਹੜਾ ਵਿਚਲਾ ਗੈਪ ਆ, ਐਨਰਜੀ ਗੈਪ, ਇਹਨੂੰ ਫੋਰਬਿਡਨ ਗੈਪ ਕਹਿ ਦਿੰਦੇ, ਇਹ ਕਿੰਨਾ ਹੁੰਦਾ, ਜ਼ਿਆਦਾ ਹੁੰਦਾ, ਘੱਟ ਹੁੰਦਾ, ਠੀਕ ਹੈ। ਇਲੈਕਟ੍ਰੋਨ ਕਿੱਧਰੋਂ ਕਿੱਧਰ, ਬੈਲੈਂਸ ਬੈਂਡ ਫਿਲਡ ਹੁੰਦਾ ਹਮੇਸ਼ਾ, ਕੰਡਕਸ਼ਨ ਬੈਂਡ ਕੀ ਹੁੰਦਾ ਆ, ਖਾਲੀ ਹੁੰਦਾ ਆ। ਇਹ ਗੱਲਾਂ ਨਿੱਕੀਆਂ ਨਿੱਕੀਆਂ ਜਿਹੜੀਆਂ, ਤੇ ਬਾਕੀ ਆਹ ਤਾਂ ਵੈਰੀ ਇੰਪੋਰਟੈਂਟ ਪੁਆਇੰਟ ਹੈਗਾ ਹੀ, ਠੀਕ ਹੈ, ਇਹਨਾਂ ਨੂੰ ਨੋਟ ਕਰ ਲੈਣਾ। ਬਾਕੀ ਜੇ ਤੁਹਾਨੂੰ ਵੀਡੀਓ ਪਸੰਦ ਆਈ, ਪਲੀਜ਼ ਲਾਈਕ ਐਂਡ ਕਮੈਂਟ ਜ਼ਰੂਰ ਕਰਿਆ ਕਰੋ, ਹੋਰ ਨਾਲ ਸ਼ੇਅਰ ਕਰੋ, ਜੇ ਚੈਨਲ ਨਹੀਂ ਸਬਸਕ੍ਰਾਈਬ ਕੀਤਾ ਉਹ ਵੀ ਸਬਸਕ੍ਰਾਈਬ ਕਰੋ। ਥੈਂਕਸ ਫਾਰ ਵਾਚਿੰਗ ਦ ਵੀਡੀਓ।